ਜਿਹੜੇ ਲੋਕ ਸੇਵਨ ਕਰਦੇ ਆ ਅੰਡਿਆਂ ਦਾ ਜਾਂ ਮੀਟ ਖਾਂਦੇ ਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਉਹਨਾਂ ਨੂੰ ਇਹੀ ਕਹਿਣਾ ਚਾਹੂਗਾ ਕਿ ਡਰਨ ਦੀ ਕੋਈ ਜ਼ਰੂਰਤ ਨਹੀਂ ਹੈ, ਖਾਈ ਜਾਓ। ਚਿਕਨ ਵਿੱਚ ਕੁਛ ਨਹੀਂ ਹੈ, ਲੋਕਾਂ ਦੇ ਮਨ ਦਾ ਵਹਿਮ ਹੈ, ਡਰ ਹੈ ਜੋ ਬੰਦੇ 'ਚ ਹੋਣਾ ਨਹੀਂ ਚਾਹੀਦਾ। ਇਹਦੇ ਨਾਲ ਕੋਈ ਹਿਊਮਨ ਟੂ ਹਿਊਮਨ ਟ੍ਰਾਂਸਮਿਸ਼ਨ ਵੀ ਨਹੀਂ ਹੁੰਦੀ। ਹਰਿਆਣਾ ਵੱਲ ਅੱਜ ਮੈਂ ਟੀ ਵੀ 'ਚ ਇੱਕ ਟੀ ਵੀ ਚੈਨਲ 'ਤੇ ਸੁਣਿਆ ਸੀ ਵੀ ਕਿਤੇ ਆਈ ਹੋਈ ਹੈ, ਲੇਕਿਨ ਉਹ ਕਨਫਰਮ ਨਹੀਂ ਹੋਇਆ ਕਿ ਬਰਡ ਫਲੂ ਹੈ ਜਾਂ ਕੋਈ ਹੋਰ ਵਾਇਰਸ ਹੈ। ਮੈਂ ਤਾਂ ਜੀ ਬਸ ਇਹੀ ਕਹਿਣਾ ਚਾਹੂੰਗਾ, ਸਿਹਤ ਲਈ ਬਹੁਤ ਗੁੱਡ ਹੁੰਦਾ ਜੀ, ਇਹ ਤੁਹਾਨੂੰ ਖਾਣਾ ਚਾਹੀਦਾ। ਚਿਕਨ ਪ੍ਰੋਟੀਨ ਹੁੰਦਾ ਬੋਡੀ ਲਈ, ਹਮੇਸ਼ਾ ਹੀ ਗੁੱਡ ਹੁੰਦਾ। ਇਹ ਲੋਕਾਂ ਦੇ ਮਨ ਦਾ ਵਹਿਮ ਹੈ, ਮਤਲਬ ਅਫਵਾਹ ਫੈਲਾ ਦਿੰਦੇ ਆ ਲੋਕ। ਕੋਰੋਨਾ ਮਹਾਮਾਰੀ ਤੋਂ ਬਾਅਦ ਹੁਣ ਜਿਹੜਾ ਦੇਸ਼ ਦੇ ਵਿੱਚ ਬਰਡ ਫਲੂ ਦਾ ਜਿਹੜਾ ਖਤਰਾ ਮੰਡਰਾ ਰਿਹਾ ਵਾ, ਕਈ ਰਾਜਾਂ ਤੋਂ ਜਿਹੜੇ ਪੰਛੀਆਂ ਦੇ ਮਰਨ ਦੀ ਖਬਰ ਵੀ ਸਾਹਮਣੇ ਆਈ ਆ, ਜਿਸ ਨੂੰ ਦੇਖਦੇ ਹੋਏ ਹਾਈ ਅਲਰਟ ਵੀ ਜਾਰੀ ਕੀਤਾ ਗਿਆ, ਤੇ ਅਸੀਂ ਅੱਜ ਲੁਧਿਆਣਾ ਦੇ ਜਿਹੜੇ ਪੋਲਟਰੀ ਫਾਰਮ ਦੇ ਮਾਲਕ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਨੂੰ ਲੈ ਕੇ ਕੀ ਉਹਨਾਂ ਦੇ ਵੱਲੋਂ ਸਾਵਧਾਨੀਆਂ ਰੱਖੀਆਂ ਜਾ ਰਹੀਆਂ ਨੇ, ਆਓ ਗੱਲਬਾਤ ਕਰਦੇ ਹਾਂ। ਸਰ, ਜੋ ਬਰਡ ਫਲੂ ਆ ਨੂੰ ਲੈ ਕੇ ਕੀ ਪਰਹੇਜ਼? ਜਿਹੜੀ ਸਾਡੇ ਕੋਲ ਮੁਰਗੀਆਂ ਨੇ, ਜਿਹੜੇ ਮੁਰਗੀਆਂ ਨੇ, ਚਿਕਸ ਨੇ, ਇਹਨਾਂ ਸਾਰਿਆਂ ਨੂੰ ਤਿੰਨ ਤਿੰਨ ਚਾਰ ਚਾਰ ਟੀਕੇ ਲੱਗੇ ਹੁੰਦੇ ਨੇ, ਅਤੇ ਇਸ ਵੇਲੇ ਐਕਸਟਰਾ ਪ੍ਰੀਕੋਸ਼ਨ ਵੀ ਲੈ ਰਹੇ ਹਾਂ, ਇਹਨਾਂ ਨੂੰ ਫਿਰ ਟੀਕਾ ਲਗਾ ਰਹੇ ਹਾਂ ਸਾਰੇ ਮੁਰਗੀਆਂ ਨੂੰ। ਇੱਥੇ ਕੋਈ ਪੰਜਾਬ ਵਿੱਚ ਕਿਤੇ ਕੋਈ ਬਿਮਾਰੀ ਨਹੀਂ ਹੈ, ਨਾ ਇਸ ਬਿਮਾਰੀ ਤੋਂ ਹਿਊਮਨ ਬੀਇੰਗ ਨੂੰ ਆਪਣਾ ਆਦਮੀਆਂ ਨੂੰ ਕੋਈ ਕਦੇ ਇਹ ਬਿਮਾਰੀ ਕਦੇ ਟ੍ਰਾਂਸਮਿਟ ਨਹੀਂ ਹੋਈ ਆਦਮੀਆਂ 'ਚ ਅਜੇ ਤੱਕ। ਇਸ ਨੂੰ ਦੇਖਦੇ ਹੋਏ ਜਿਹੜਾ ਲੋਕਾਂ ਦੇ ਵਿੱਚ ਕਿੰਨਾ ਕੁ ਡਰ ਆ, ਸੇਲ 'ਤੇ ਕਿੰਨਾ ਅਸਰ ਪੈ ਰਿਹਾ? ਲੋਕ ਤਾਂ ਐਵੇਂ ਡਰ ਰਹੇ ਨੇ, ਡਰਨ ਦੀ ਜ਼ਰੂਰਤ ਨਹੀਂ ਹੈਗੀ ਇੱਥੇ। ਅਗਰ ਕਿਤੇ ਬਿਮਾਰੀ ਆਈ ਵੀ ਹੋਵੇ, ਉੱਥੋਂ ਫਰੋਮ ਬਰਡ ਟੂ ਹਿਊਮਨ ਬੀਇੰਗ ਕੋਈ ਟ੍ਰਾਂਸਮਿਸ਼ਨ ਨਹੀਂ ਹੈ, ਔਰ ਅੰਡੇ ਖਾਣ ਦਾ ਜਾਂ ਮੀਟ ਖਾਣ ਦਾ ਕੋਈ ਪਰਹੇਜ਼ ਨਹੀਂ ਰੱਖਣਾ ਚਾਹੀਦਾ, ਕਿਉਂਕਿ ਚੰਗੀ ਤਰ੍ਹਾਂ ਬੋਇਲ ਕਰਕੇ ਖਾਓ, ਗਰਮ ਕਰਕੇ ਖਾਓ, ਤਾਂ ਕੋਈ ਪ੍ਰੋਬਲਮ ਨਹੀਂ ਹੈ ਜੀ। ਜਿਹੜਾ ਸਰਕਾਰਾਂ ਵੱਲੋਂ ਵੀ ਕਈ ਜਿਹੜਾ ਰਾਜਾਂ ਦੇ ਵਿੱਚ ਹਾਈ ਅਲਰਟ ਜਾਰੀ ਕੀਤਾ ਗਿਆ, ਉਹਨੂੰ ਕਿਵੇਂ ਦੇਖਦੇ? ਜਿੱਥੇ ਹਾਈ ਜਿੱਥੇ ਅਲਰਟ ਦਿੱਤਾ ਹੈ, ਵਾਈਲਡ ਬਰਡਸ ਮਰ ਰਹੇ ਨੇ ਪੋਲਟਰੀ 'ਚ, ਕਿਤੇ ਕਿਤੇ ਹੈ ਪ੍ਰੋਬਲਮ ਦਾ ਮੈਨੂੰ ਪਤਾ ਨਹੀਂ ਹੈ, ਮੈਨੂੰ ਡਿਟੇਲ ਕੋਈ ਪਤਾ ਨਹੀਂ ਖਾਸ ਜੀ। ਆਸ ਪੜੋਸ ਦੇ ਜਿਹੜੇ ਆਪਣੇ ਰਾਜ ਨੇ, ਗਵਾਂਢੀ ਰਾਜ ਨੇ, ਉੱਥੇ ਇਹ ਖਤਰਾ ਮੰਡਰਾ ਰਿਹਾ? ਇੱਧਰ ਹਰਿਆਣਾ ਵੱਲ ਅੱਜ ਮੈਂ ਟੀ ਵੀ 'ਚ ਇੱਕ ਟੀ ਵੀ ਚੈਨਲ 'ਤੇ ਸੁਣਿਆ ਸੀ ਵੀ ਕਿਤੇ ਆਈ ਹੋਈ ਹੈ, ਲੇਕਿਨ ਉਹ ਕਨਫਰਮ ਨਹੀਂ ਹੋਇਆ ਕਿ ਬਰਡ ਫਲੂ ਹੈ ਜਾਂ ਕੋਈ ਹੋਰ ਵਾਇਰਸ ਹੈ। ਜਿਹੜੇ ਚਿੜੀਆ ਘਰ ਨੇ ਉਹਨਾਂ ਦੇ ਵੀ ਜਿਹੜਾ ਬੰਦ ਕੀਤਾ ਗਿਆ ਵਾ ਸਰਕਾਰਾਂ ਵੱਲੋਂ, ਉਹਨਾਂ ਨੂੰ ਉੱਥੇ ਹੈ ਖਤਰਾ ਤਾਂ ਹੈ ਨਾ ਵਾਇਰਸ, ਉਹਨਾਂ ਨੂੰ ਟੀਕੇ ਨਹੀਂ ਲੱਗੇ ਹੁੰਦੇ ਜਿਹੜੇ ਦੂਜੇ ਚਿੜੀਆ ਘਰ 'ਚ ਨੇ, ਜਾਨਵਰ ਨੇ, ਬਰਡਸ ਨੇ, ਉਹਨਾਂ ਨੂੰ ਟੀਕੇ ਨਹੀਂ ਲੱਗੇ ਹੋਏ। ਪੋਲਟਰੀ ਫਾਰਮਾਂ 'ਤੇ ਐਕਸਟਰਾ ਪ੍ਰੀਕੋਸ਼ਨਸ ਲੈਂਦੇ ਆ ਸਾਰੇ ਫਾਰਮਰਸ, ਤਿੰਨ ਤਿੰਨ ਚਾਰ ਚਾਰ ਟੀਕੇ ਲੱਗਦੇ ਹੈ, ਇਸ ਕਰਕੇ ਪੋਲਟਰੀ ਫਾਰਮਾਂ 'ਤੇ ਘੱਟ ਹੀ ਆਉਂਦੀ ਹੈ। ਜਿਹੜੇ ਲੋਕ ਸੇਵਨ ਕਰਦੇ ਆ ਅੰਡਿਆਂ ਦਾ ਜਾਂ ਮੀਟ ਖਾਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਉਹਨਾਂ ਨੂੰ ਇਹੀ ਕਹਿਣਾ ਚਾਹੂਗਾ ਕਿ ਡਰਨ ਦੀ ਕੋਈ ਜ਼ਰੂਰਤ ਨਹੀਂ ਹੈ, ਖਾਈ ਜਾਓ, ਕੋਈ ਡਰਨ ਦੀ ਜ਼ਰੂਰਤ ਨਹੀਂ ਹੈਗੀ। ਸਾਰਾ ਪ੍ਰੀਕੋਸ਼ਨ ਲਓ ਕਿ ਥੋੜ੍ਹੇ ਜਿਹੇ ਚੰਗੀ ਤਰ੍ਹਾਂ ਬੋਇਲ ਕਰਕੇ, ਚੰਗੀ ਤਰ੍ਹਾਂ ਹੀਟ ਕਰਕੇ ਖਾਓ, ਹੋਰ ਕੋਈ ਡਰਨ ਦੀ ਜ਼ਰੂਰਤ ਨਹੀਂ। ਜਿਸ ਤਰ੍ਹਾਂ ਦੇਸ਼ ਦੇ ਵਿੱਚ ਬਰਡ ਫਲੂ ਫੈਲਣ ਦੀਆਂ ਜਿਹੜੀਆਂ ਖਬਰਾਂ ਆ ਰਹੀਆਂ ਨੇ, ਉਸ ਨੂੰ ਦੇਖਦੇ ਹੋਏ ਅਸੀਂ ਜਿਹੜਾ ਰੈਸਟੋਰੈਂਟ ਮਾਲਕਾਂ ਕੋਲ ਪਹੁੰਚੇ ਹਾਂ, ਇਹਨਾਂ ਤੋਂ ਪੁੱਛਦੇ ਹਾਂ ਕਿ ਜਿਹੜੀ ਚਿਕਨ ਦੀ ਮੰਗ ਆ ਉਸ 'ਤੇ ਕੀ ਅਸਰ ਪਿਆ ਵਾ? ਚਿਕਨ ਦੀ ਮੰਗ 'ਤੇ ਜੀ ਅਸਰ ਤਾਂ ਬਹੁਤ ਪਿਆ, ਲੋਕਾਂ ਦੇ ਮਨ 'ਚ ਡਰ ਹੈ, ਬਟ ਇਹਦੀ ਹਿਊਮਨ ਟੂ ਹਿਊਮਨ ਟ੍ਰਾਂਸਮਿਸ਼ਨ ਕੋਈ ਨਹੀਂ ਹੁੰਦੀ ਜੇ, ਮਤਲਬ ਲੋਕਾਂ ਨੂੰ ਇਸ ਬਾਰੇ ਨਹੀਂ ਹਜੇ ਨੌਲੇਜ ਨਹੀਂ, ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ। ਇਹ ਵੈਸੇ ਵੀ H1N1 ਵਾਇਰਸ ਨਹੀਂ ਹੈਗਾ, ਇਹ ਚਿਕਨ ਵਿੱਚ ਨਹੀਂ ਹੈਗਾ, ਡਕਸ ਵਿੱਚ ਹਜੇ ਫੈਲ ਰਿਹਾ, ਇਹਦੀ ਹਜੇ ਪ੍ਰੋਪਰ ਰਿਪੋਰਟਸ ਆਉਣਗੀਆਂ, ਉਸ ਤੋਂ ਬਾਅਦ ਹਜੇ ਕੁਛ ਪਤਾ ਲੱਗਣਾ। ਹਜੇ ਕੋਈ ਚਿਕਨ ਵਿੱਚ ਕੁਛ ਨਹੀਂ ਹੈ, ਲੋਕਾਂ ਦੇ ਮਨ ਦਾ ਵਹਿਮ ਹੈ, ਡਰ ਹੈ ਜੋ ਬੰਦੇ 'ਚ ਹੋਣਾ ਨਹੀਂ ਚਾਹੀਦਾ, ਇਹਦੇ ਨਾਲ ਕੋਈ ਹਿਊਮਨ ਟੂ ਹਿਊਮਨ ਟ੍ਰਾਂਸਮਿਸ਼ਨ ਵੀ ਨਹੀਂ ਹੁੰਦੀ। ਜਿਸ ਤਰ੍ਹਾਂ ਪਹਿਲਾਂ ਕੋਰੋਨਾ ਮਹਾਂਮਾਰੀ ਜਿਵੇਂ ਹੀ ਲੋਕਡਾਊਨ ਲੱਗਿਆ, ਉਸ ਸਮੇਂ ਵੀ ਜਿਹੜਾ ਨੁਕਸਾਨ ਨੂੰ ਭੁਗਤਣਾ ਪਿਆ? ਹਾਂਜੀ, ਉਸ ਟਾਈਮ ਬਹੁਤ ਲੋਸ ਹੋਇਆ ਜੀ, ਸਾਰੀ ਹੋਟਲ ਇੰਡਸਟਰੀ ਦਾ, ਸਾਰੀ ਰੈਸਟੋਰੈਂਟ ਇੰਡਸਟਰੀ ਦਾ, ਉੱਧਰੋਂ ਥੋੜ੍ਹਾ ਓਵਰਕਮ ਹੋਏ ਸੀ, ਅੱਜ ਕੱਲ੍ਹ ਲੋਕਡਾਊਨ ਖਤਮ ਹੋਇਆ, ਹੁਣ ਬਰਡ ਫਲੂ ਸ਼ੁਰੂ ਹੋ ਗਿਆ, ਬਟ ਹਜੇ ਲੋਕਾਂ ਦੇ ਮਨ 'ਚ ਡਰ ਹੈ, ਨਜਾਇਜ਼ ਅਫਵਾਹ ਹੈ, ਹਜੇ ਬਰਡ ਫਲੂ ਦੀ ਕੋਈ ਪੁਸ਼ਟੀ ਨਹੀਂ ਹੋਈ, ਕੋਈ ਕਨਫਰਮੇਸ਼ਨ ਨਹੀਂ ਹੈ ਕਿ ਬਰਡ ਫਲੂ ਹੈ ਪੰਜਾਬ, ਵੈਸੇ ਪੰਜਾਬ 'ਚ ਇੱਕ ਵੀ ਕੇਸ ਨਹੀਂ ਹੈਗਾ ਜੀ, ਬਾਕੀ ਰਿਪੋਰਟਸ ਆ ਜਾਣ, ਰਿਪੋਰਟਸ ਦੀ ਵੇਟ ਕਰਦੇ ਹਾਂ। ਕਿਸ ਤਰ੍ਹਾਂ ਇਹਨੂੰ ਜਿਹੜਾ ਤੁਸੀਂ ਚਿਕਨ ਬਣਾਉਂਦੇ ਹੋ, ਕਿਸ ਤਰ੍ਹਾਂ ਦੇ ਜਿਹੜੇ ਹੁੰਦੇ ਆ ਸਾਵਧਾਨੀਆਂ ਵਰਤਦੇ ਹੋ, ਬੋਇਲ ਕੀਤਾ ਜਾਂਦਾ? ਜਦੋਂ ਚਿਕਨ ਜੀ ਰੋ ਆਉਂਦਾ, ਪਹਿਲਾਂ ਉਹਦੀ ਪ੍ਰੋਪਰ ਵਾਸ਼ਿੰਗ ਹੁੰਦੀ ਹੈ, ਉਹ ਅਬਵ 100°C 'ਤੇ ਕੁੱਕ ਹੁੰਦਾ ਜੀ, ਉਹ 'ਚ ਵੈਸੇ ਹੀ ਜੇ ਕੁਛ ਹੁੰਦਾ ਤਾਂ ਉਹ ਖਤਮ ਹੋ ਜਾਂਦੇ ਉਸ ਚੀਜ਼ 'ਤੇ, ਅਤੇ ਲੋਕਾਂ ਨੂੰ ਇਸ ਚੀਜ਼ ਦਾ ਅਵੇਅਰ ਹੋਣਾ ਚਾਹੀਦਾ, ਹੈਲਦੀ ਫੂਡ ਹੈ ਇਹ, ਚਿਕਨ 'ਚ ਪ੍ਰੋਟੀਨ ਇੰਨਾ ਹੁੰਦਾ, ਇੰਨੇ ਵਧੀਆ ਐਲੀਮੈਂਟਸ ਹੁੰਦੇ ਕਿ ਲੋਕ ਹੈਲਦੀ ਹੁੰਦੇ, ਲੋਕ ਓਵਰਕਮ ਕਰਦੇ ਆਪਦੀ ਪ੍ਰੋਬਲਮਸ ਤੋਂ, ਡਿਜ਼ੀਜ਼ ਤੋਂ, ਇਹਦਾ ਖਾਣਾ ਚਾਹੀਦਾ, ਨਾ ਕਿ ਇਹਨੂੰ ਛੱਡਣਾ ਚਾਹੀਦਾ ਜੀ। ਇਹ ਜਿਹੜੇ ਬੋਡੀ ਬਿਲਡਰ ਨੇ ਉਹ ਵੀ ਜਿਹੜਾ ਇਸ ਦੀ ਵਰਤੋਂ ਕਰਦੇ ਸੀਗੇ, ਪਰ ਅੱਜ ਕੱਲ੍ਹ ਜਿਹੜੀ ਉਹ ਵੀ ਇਹਨਾਂ ਨੇ ਵੀ ਵਰਤੋਂ ਘਟਾ ਦਿੱਤੀ ਹੈ? ਨਹੀਂ ਜੀ, ਸਾਡੇ ਕੋਲ ਰੈਗੂਲਰ ਸਾਡੇ ਕਸਟਮਰਸ ਨੇ ਜੋ ਖਾਂਦੇ ਨੇ, ਉਹਨਾਂ ਦੇ ਮਨ 'ਚ ਕੋਈ ਵਹਿਮ ਨਹੀਂ, ਬਿਕੋਜ਼ ਇੰਨੀ ਹਾਈ ਹੀਟ 'ਤੇ ਕੁੱਕ ਹੁੰਦਾ ਜੀ, ਇਹਨਾਂ 'ਚੋਂ ਸਾਰੀ ਪ੍ਰੋਬਲਮ, ਸਾਰੀ ਜੇ ਕੁਛ ਹੁੰਦਾ ਵੀ ਹੋਊਗਾ
तो भी मर जाता होगा जी। लोगों को कहना चाहोगे जिहड़े समझते आ कि सेहत लई जिहड़ा इह हानिकारक? मैं तो जी बस यही कहना चाहूँगा सेहत लई बहुत गुड हुंदा जी, इहनू खाना चाहिए। चिकन प्रोटीन हुंदा बॉडी लई, हमेशा ही गुड हुंदा। तो लोगों के मन का वहम है, मतलब अफवाह फैला देंगे लोग कि इहदे नाल मतलब डिजीजेस इधर उधर फैलते हैं। ह्यूमन टू ह्यूमन ट्रांसमिशन अज तक देखी नहीं गई, ना कभी होंगी है जी। क्या हुण देखना आएगा कि आने वाले समय के चिकन की मांग किस तरह रहेगी? कैमरामैन टिंका जड़ दे नाल अमनदीप, लुधियाना लाइव।